सत श्री अकाल जी। तुहाडा शाह किताब घर दे चैनल ते सारयां दा जी आयां नूं। ते अज तुहानूं असीं कई किताबां नाल मिलावांगे। सो अज दा ब्लॉग यही है कि तुहानूं जिहड़ियां पंजाब नाम दे हेठ छपियां किताबां हन उहनां नाल रूबरू करवावांगे, तुहानूं दर्शन करवावांगे। ते साडी बेनती इह आ कि तुसीं किताबां नहीं मंगाउंदे जां किताबां नहीं पढ़ते तां कम से कम साडी इह वीडियो शेयर जरूर कर दिया करो ते तां कि इह वध तों वध लोकां तक पहुँच सके। सो इन्नी क बेनती साडी प्रवान करना और शेयर भी कर देना, जे साडा चैनल सबसक्राइबर नहीं कीता तां उह भी कर देना। सो अज तुहानूं जिहड़ियां किताबां नाल मिलावांगे उह किताबां उह ने जो पंजाब नाम दे हेठ छपियां ने, जिन्हां दा टाइटल पंजाब है, ते उह किताबां इतिहास नाल संबंधित ही है। और दूजा एक किताब ये भी दसांगे कि जिहड़ी बहुत अति जरूरी है ते बिल्कुल ही सस्ती मिल जाती है ते तुहाडे हर एक जिले च बने भाषा विभाग तों मिल जाती है ते हुणी हुणी छपी है ते छेती तों छेती खरीददारी कर लवो। साडे तों भी मंगवा सकदे हो, असीं भी तुहानूं डाक राहीं भेज देवांगे। ते बहुत कीमती किताब आ, उह भी पंजाब दे नाम हेठ छपी है। सो पहली किताब आपां जो तुहानूं दिखाउण जा रहे हां उह इह है। इह किताब है पंजाब जिन्हां राहां दी मैं सार ना जाणां। ये लिखी है अमनदीप संधू ने, यदा अनुवाद होया जादविंदर सिंह जी ने ते मंगत राम जी ने किया, जे वो पंजाबी रूप किया ता अमनदीप संधू जी ने इंग्लिश दे विच ये किताब लिखी सी ते साडे कोल ये किताब पंजाबी विच हुण मिल जाती है। ते किताब विच जो है वो ये है कि एक पत्रकारी दे दृष्टिकोण तो, जिन्ना क मैनू लग्या कि एक पत्रकार दे दृष्टिकोण तो, जिवें कि एक किताब आई सी पहला केड़ा पंजाब जादविंदर करफ्यू दी, ते उही सीगी किताब। ते वो मैनूं लगदा इसे किताब दी शायद एक नकल करके लिखी गई मैनूं लग्या। सो वो किताब विच भी वक्रे वक्रे विषयां दी गल सी, संखेप जी ते मतलब नॉर्मल जी, सो बड़े लेखक ने। ते जो ये किताब है ये पंजाब दी गुंझलदार समाजिक राजनीतिक स्थिति बारे चानना पाउंदी है, आपां नूं पता लगदा उस बारे, ठीक है। ते ये जो रुचि भी रखते हैं जो मतलब पंजाब की राजनीति विच, उन्हां नूं ये किताब जरूर पढ़नी चाहिए। तो एक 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 सफर भी आ करते हैं लेखक, तो एक नावल वांग भी चलता थोड़ा थोड़ा कह सकते हैं आपां, पर यह एक सफर करते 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 वो 84 भी आता है विच, तो जो 2012-13 उस बाद वाला दौर भी आता, जो भी अपने घटनावां पंजाब च पटिया हुई उन्हां दा जिक्र हुंदा रहा है इहदे विच। सो ये किताब पढ़ सकते हो। इस किताब बारे लिखा गया कि साहित्यक पत्रकारी दी रूप विधा ते दृष्टिकोण तो लिखी ये पुस्तक दा वृतांत इतिहासक तत्थां चो निकले लेखक दे निजी जीवन नाल जुड़े अते कीतियां यात्रावां चो कशीदे अनुभवां नाल घुल मिल के पंजाब नाल संबंधित जमीनी हकीकत ते जितार्थ नूं उगाड़दा है, ठीक है। सो ये किताब तुसीं मंगवा सकदे हो, ये छपी बहुत सोहणी है, सिंह ब्रदर ने छापी है, साडे तों भी मंगवा सकदे हो। सिंह ब्रदर दा बहुत बहुत धन्नवाद। ये वीडियो हो सके उन्हां कोल वी पहुंचे, इहदी कीमत 750 रुपए है, तुसीं साडे तों मंगवा सकदे हो। तो तुहाडा बहुत बहुत धन्नवाद। अगली किताब भी पंजाब बारे है, वह भी तुहानूं दिखाउंदे आ। अगली किताब है कि पंजाब औरंगजेब तो माउंटबेटन तक का इतिहास, ये लेखक ने राजमोहन गांधी, ये अनुवाद किया हरपाल सिंह पन्नू जी ने। और ये किताब औरंगजेब के इतिहास तो लैके माउंटबेटन तक के इतिहास तक की किताब आ, बहुत ही सोहनी किताब आ। बहुत ज्यादा ये किताब खरीदी जाती है ते पढ़ी भी जाती है, ते यूनी स्टार ने छापी हुई है, उन्हों का बहुत बहुत धन्यवाद। ते यदि कीमत हैगी 495 रुपए। और इस विच ना औरंगजेब की मौत तो पहला का पंजाब, ठीक है, फिर उस तो बाद रणजीत सिंह दे उसके वारस ब्रिटिश पंजाब अते 1857 का कदर, ठीक है, फिर आज़ादी लई एका आज़ादी अते सदमा हवानियत विच इंसानियत मतलब 1947 आ जाता फिर ये तो। ये एक इतिहासिक किताब है, तो बहुत सोहनी है, तो बहुत ज़्यादा विकती किताब है, ये इन्नी मोटी भी है। सो ये किताब भी तुसीं मंगा सकते हो जो भी तुहाडा मतलब मन करे, ते साडी वीडियो शेयर करते रहना। अगली किताब हैगी है जी लहू लुहान बढ़िया टुकिया पंजाब, ये किताब 1947 की त्रासदी गुप्त बरतानवी रिपोर्टा के आधार पर मौका गवाह की जवानी है। ये इतिहासक इश्तियाक अहमद अहमद ने लिखी हुई है, तो इसका अनुवाद किया कंवल कंबल धालीवाल ने।
ਸੋ ਸੰਪਾਦਕ ਨੇ ਕੰਬਲ ਧਾਲੀਵਾਲ, ਸੁਖਵੰਤ ਹੁੰਦਲ ਤੇ ਕੰਬਲ ਧਾਲੀਵਾਲ ਦੋਨਾਂ ਨੇ ਰਲ ਕੇ ਅਨੁਵਾਦ ਕੀਤਾ ਹੋਇਆ। ਇਸ ਕਿਤਾਬ ਵਿੱਚ ਮੈਂ ਜਦੋਂ ਪੜ੍ਹ ਰਿਹਾ ਸੀ ਤੇ ਇੱਕ ਲਾਈਨ ਆਈ ਸੀ, ਯੂਨੀਵਰਸਿਟੀ ਵਿੱਚ ਇੱਕ ਬਾਬੇ ਹੋਏ ਨੇ, ਮਤਲਬ ਲਾਲੀ ਕਿਹਾ ਜਾਂਦਾ ਸੀ ਉਹਨਾਂ ਨੂੰ, ਤਾਂ ਉਹਨਾਂ ਨੇ ਨਾ ਲਿਖਿਆ ਸੀ ਕਿ 1947 ਤੋਂ ਪਹਿਲਾਂ ਲੋਕ ਪਟਿਆਲਾ ਤੋਂ ਲਾਹੌਰ ਵੱਲ ਜਾਂਦੇ ਸਨ, ਇੱਧਰ ਹੀ ਸਫ਼ਰ ਕਰਦੇ ਸਨ, ਪਰ ਹੁਣ ਪਟਿਆਲਾ ਤੋਂ ਕਹਿੰਦੇ ਵੀ ਦਿੱਲੀ ਵੱਲ ਜਾਣਾ ਪੈਂਦਾ ਸਨ, ਦਿੱਲੀ ਵੱਲ ਦਾ ਸਫ਼ਰ ਹੋਣਾ ਪੈ ਗਿਆ। ਤਾਂ ਇਹ ਕਿਤਾਬ ਆ ਜਿਹਦੇ ਬਾਰੇ 1947 ਵਿੱਚ ਅਸਲ 'ਚ ਕੀ ਘਟਨਾਵਾਂ ਹੋਈਆਂ ਸਨ, ਕੌਣ ਕੌਣ ਜ਼ਿੰਮੇਵਾਰ ਸੀ ਜਾਂ ਕਿਵੇਂ ਹੋਇਆ ਸੀ, ਜੇ 1947 'ਚ ਆਪਾਂ ਅੰਕੜਿਆਂ ਸਭ ਨਾਲ ਪੜ੍ਹਨਾ ਹੋਵੇ ਤਾਂ ਇਹ ਕਿਤਾਬ ਵਿੱਚ ਬਹੁਤ ਵਧੀਆ ਦਿੱਤੇ ਗਏ ਨੇ। ਅਤੇ ਆਟੋਮਾਟ ਨੇ ਕਿਤਾਬ ਛਾਪੀ ਹੋਈ ਹੈ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਲਹੂ ਲੁਹਾਣ ਪੰਜਾਬ, ਜਨਵਰੀ 1945, ਮਾਰਚ 1947, ਹੈ ਨਾ, ਇੱਥੇ ਹੋਈ ਹੈ। ਜਿਵੇਂ ਵਿੱਚ ਸਰਕਾਰ ਚੋਣਾਂ ਆ ਜਾਂਦੀਆਂ 45 'ਚ, ਫਿਰ ਉਹ ਤੋਂ ਬਾਅਦ ਦੰਗੇ ਹੁੰਦੇ ਆ ਲਾਹੌਰ 'ਚ 1947, ਫਿਰ ਅੰਮ੍ਰਿਤਸਰ ਅਤੇ ਜਲੰਧਰ 'ਚ ਕੀ ਹੁੰਦਾ, ਮੁਲਤਾਨ 'ਚ ਕਿਵੇਂ ਦੰਗੇ ਹੁੰਦੇ ਨੇ, ਰਾਵਲਪਿੰਡੀ 'ਚ ਕਿਵੇਂ ਦੰਗੇ ਹੁੰਦੇ ਨੇ, ਫਿਰ ਬਰਤਾਨਵੀ ਰਿਪੋਰਟ ਕੀ ਸੀ, ਲਾਹੌਰ ਅਤੇ ਅੰਮ੍ਰਿਤਸਰ ਵਾਸਤੇ ਲੜਾਈ, ਵੰਡ ਅਤੇ ਕੁੱਲ ਪੁਰਜੇ ਅਤੇ ਅਗਲੀਆਂ ਕਾਰਵਾਈਆਂ, ਤੀਜੇ ਪੜਾਅ 'ਚ ਦੱਸਦੇ ਲਾਹੌਰ ਡਿਵੀਜ਼ਨ, ਰਾਵਲਪਿੰਡੀ ਡਿਵੀਜ਼ਨ, ਮੁਲਤਾਨ ਡਿਵੀਜ਼ਨ, ਇੱਦਾਂ ਇਹ ਦੱਸਦੇ ਨੇ। ਹਵਾਲੇ ਵੀ ਦਿੱਤੇ ਹੋਏ ਨੇ ਇਹਦੇ ਵਿੱਚ, ਅਤੇ ਇਹ ਕਾਫੀ ਸਰੋਤ ਨੇ ਇਹਦੇ ਵਿੱਚ, ਦੇਖੋ ਅੰਕੜਿਆਂ ਦੇ ਸਮੇਤ ਦਿੱਤੇ ਹੋਏ ਨੇ ਕਿ ਕਿੰਨੇ ਮੁਸਲਮਾਨ ਮਾਰੇ ਗਏ, ਕਿੰਨੇ ਸਿੱਖ ਮਾਰੇ ਗਏ, ਕਿੰਨੇ ਹਿੰਦੂ। ਤੋ ਸੋ ਇਹ ਵੀ ਇੱਕ ਇਤਿਹਾਸਿਕ ਕਿਤਾਬ ਹੈ ਜੋ ਪੰਜਾਬ ਦੇ ਨਾਮ ਹੇਠ ਚੱਲ। ਅਗਲੀਆਂ ਜੋ ਕਿਤਾਬਾਂ ਨੇ ਉਹ ਹੈਗੀਆਂ ਨੇ, ਇਹ ਤਿੰਨ ਕਿਤਾਬਾਂ ਜੋ ਕਿ ਪੰਜਾਬ ਦੇ ਨਾਮ ਟਾਈਟਲ ਹੇਠ ਛਪੀਆਂ ਹੋਈਆਂ ਨੇ, ਇਹ ਇਤਿਹਾਸਿਕ ਕਿਤਾਬਾਂ ਨੇ ਤਿੰਨੇ, ਮਤਲਬ ਇਹ ਇਤਿਹਾਸ ਹੀ ਇਹਦੇ ਵਿੱਚ ਕੰਪਲੀਟ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ। ਆਦਿ ਕਾਲ ਤੋਂ ਆਧੁਨਿਕ ਕਾਲ ਤੱਕ ਦੀ ਇਹ ਪਹਿਲੀ ਕਿਤਾਬ ਆ, ਪਹਿਲਾ ਭਾਗ। ਉਸ ਤੋਂ ਬਾਅਦ ਦੂਜਾ ਜਿਹੜਾ ਕਿਤਾਬ ਹੈਗਾ ਉਹ ਹੈਗਾ ਖਾਲਸੇ ਦਾ ਪੰਜਾਬ 1765 ਤੋਂ 1849 ਤੱਕ, ਇਹਦੇ ਲੇਖਕ ਨੇ ਸੁਖਦਿਆਲ ਸਿੰਘ, ਔਰ ਇਹ ਛਾਪੀ ਹੋਈ ਆ ਸੰਗਮ ਪਬਲੀਕੇਸ਼ਨ ਨੇ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਇਹ ਪੰਜਾਬ 1849 ਤੋਂ 1947 ਤੱਕ ਦਾ, ਅਜੇ ਕਹਿੰਦੇ ਇਹਦਾ ਚੌਥਾ ਭਾਗ ਵੀ ਆਵੇਗਾ, ਸੋ ਅਜੇ ਨਹੀਂ ਆਇਆ, ਪਰ ਇਹ ਤਿੰਨੇ ਕਿਤਾਬਾਂ ਵੀ ਬਹੁਤ ਅੱਜ ਕੱਲ੍ਹ ਵਿਕਦੀਆਂ ਨੇ। ਇਹਦੀ ਕੀਮਤ ਤਿੰਨਾਂ ਦੀ 2200 ਰੁਪਈਏ, ਪਰ ਅਸੀਂ ਡਿਸਕਾਊਂਟ ਕਰਕੇ ਵੀ ਇਹ ਕਿਤਾਬਾਂ ਲੋਕਾਂ ਤੱਕ ਮੁਹੱਈਆ ਕਰਾ ਦਿੰਦੇ ਹਾਂ, ਸੋ ਤੁਸੀਂ ਵੀ ਇਹ ਕਿਤਾਬਾਂ ਮੰਗਵਾ ਸਕਦੇ ਹੋ। ਇਹ ਇਤਿਹਾਸਿਕ ਕਿਤਾਬ ਹੈ, ਸੋ ਇਹਦੇ ਵਿੱਚ ਇਤਿਹਾਸ ਬਾਰੇ ਆਦਿ ਕਾਲ ਤੋਂ ਸ਼ੁਰੂ ਹੋ ਜਾਂਦਾ, ਮਹਾਰਾਜੀ ਸਿੰਘ ਵੀ ਆਉਂਦੇ ਨੇ, ਫਿਰ 1947 ਵੀ ਆਉਂਦਾ, 1765 ਵੀ ਆਉਂਦਾ, ਮਤਲਬ ਕਵਰ ਕਰਦੀ ਹੋਈ ਇੱਕ ਤਿੰਨ ਭਾਗ। ਜਿਹੜੀ ਕਿਤਾਬ ਬਾਰੇ ਮੈਂ ਤੁਹਾਨੂੰ ਕਿਹਾ ਸੀ ਕਿ ਤੁਹਾਨੂੰ ਘਰੇ ਮੰਗਵਾਈ ਲੈਣੀ ਚਾਹੀਦੀ ਹੈ, ਮਤਲਬ ਚਲੋ ਇਹ ਇਤਿਹਾਸਕ ਆ, ਜਿਹਨਾਂ ਦੀ ਇਤਿਹਾਸ 'ਚ ਰੁਚੀ ਹੈ ਉਹਨਾਂ ਨੇ ਤਾਂ, ਉਹਨਾਂ ਲਈ ਤਾਂ ਜ਼ਰੂਰੀ ਹੈ ਕਿਤਾਬਾਂ ਪੜ੍ਹਨੀਆਂ। ਪਰ ਜਿਹੜੀ ਕਿਤਾਬ ਹੁਣ ਮੈਂ ਤੁਹਾਨੂੰ ਦਿਖਾਉਣ ਜਾ ਰਿਹਾ ਉਹ ਤੁਸੀਂ ਆਪਣੇ ਨੇੜੇ ਦੇ ਜਿੱਥੇ ਵੀ ਭਾਸ਼ਾ ਵਿਭਾਗ ਹੈਗਾ ਉੱਥੇ ਸੰਪਰਕ ਕਰੋ ਉਹਨਾਂ ਨਾਲ, ਬਹੁਤ ਹੀ ਸਸਤੀ ਮਿਲ ਜਾਂਦੀ ਹੈ, ਕੋਈ 300-400 ਦੀ ਮਸਾਂ ਹੀ ਹੈ ਕਿਤਾਬ। ਸੋ ਇਹ ਕਿਤਾਬ ਤੁਸੀਂ ਆਪਣੇ ਘਰ ਜ਼ਰੂਰ ਮੰਗਾਓ। ਇਹਦਾ ਟਾਈਟਲ ਵੀ ਪੰਜਾਬ ਹੈ, ਡਾਕਟਰ ਮਹਿੰਦਰ ਸਿੰਘ ਰੰਧਾਵਾ, ਬਹੁਤ ਵੱਡੇ ਬੰਦੇ ਹੋਏ ਨੇ ਆਪਣੇ ਪੰਜਾਬ ਦੇ। ਸੋ ਇਹ ਕਿਤਾਬ ਅਸਲ ਦੇ ਵਿੱਚ ਬਹੁਤ ਇੱਕ ਸਾਂਭਿਆ ਹੋਇਆ ਇੱਕ ਕਹਿ ਲਓ ਕਿ ਸੋਰਸ ਹੈ, ਜਿਹਦੇ ਵਿੱਚ ਨਾ ਵੱਖਰੇ ਵੱਖਰੇ ਲੇਖਕਾਂ ਨੇ ਜੋ ਰਿਸਰਚ ਕਰਕੇ, ਜੋ ਇਕੱਠੇ ਕਰਕੇ ਲੇਖ ਔਰ ਮਤਲਬ ਸੱਭਿਆਚਾਰ ਬਾਰੇ ਗੱਲਾਂ ਕਰੀਆਂ ਸਨ। ਇਹਦੇ ਵਿੱਚ ਫੁਲਕਾਰੀ, ਜਿਵੇਂ ਕਲਾ ਫੁਲਕਾਰੀ ਅਤੇ ਚਿੱਤਰਕਾਰੀ ਬਾਰੇ ਗੱਲ ਕਰਦੇ ਨੇ ਗੰਡਾ ਸਿੰਘ ਜੀ ਨੇ, ਔਰ ਮਹਿੰਦਰ ਰੰਧਾਵਾ ਨੇ, ਹੈ ਨਾ, ਉਹ ਫਿਰ ਹਾਰ ਸ਼ਿੰਗਾਰ ਅਤੇ ਪਹਿਰਾਵਾ ਕੀ ਸੀ ਪੰਜਾਬ ਦਾ, ਲੋਕ ਨਾਚ ਕੀ ਨੇ, ਖੇਡਾਂ ਕੀ ਨੇ, ਰਸਮ ਰਿਵਾਜ, ਵਹਿਮ ਭਰਮ ਕੀ ਨੇ, ਮੇਲੇ ਤਿਉਹਾਰ, ਲੋਕ ਗੀਤ, ਲੋਕ ਕਹਾਣੀਆਂ, ਹੀਰ ਰਾਂਝਾ, ਸੋਹਣੀ ਮਹੀਵਾਲ, ਮਿਰਜ਼ਾ ਸਾਹਿਬਾ, ਪੂਰਨ ਭਗਤ, ਰਾਜਾ ਰਸਾਲੂ, ਫਿਰ ਗੁਰੂ ਸੰਤ ਸੂਫੀ, ਬੋਲੀ ਅਤੇ ਲਿਪੀ, ਪੰਜਾਬੀ ਸਾਹਿਤ, ਇਤਿਹਾਸ ਅਤੇ ਧਾਰਮਿਕ ਸਥਾਨ, ਪੰਜਾਬ ਦੀ ਦੇਣ, ਮਤਲਬ ਇੰਨਾ ਕੁਛ ਹੈ। ਅਤੇ ਇਹ ਬਹੁਤ ਮੋਟੀ ਵੀ ਕਿਤਾਬ ਹੈ, ਐਡੀ ਮੋਟੀ ਕਿਤਾਬ ਆ, ਅਤੇ ਭਾਸ਼ਾ ਭਾਗ 'ਚੋਂ ਮਿਲ ਜਾਂਦੀ ਹੈ, ਛੇਤੀ ਛੇਤੀ ਮੰਗਾ ਲਓ, ਖਤਮ ਹੋਣ ਵਾਲੀਆਂ ਹੀ ਹੈ ਕਿਤਾਬਾਂ। ਅਤੇ ਇਹ ਬਹੁਤ ਸਮੇਂ ਬਾਅਦ ਛਪੀ ਆ, ਅਤੇ ਪਹਿਲਾਂ ਇਹ ਕਿਤਾਬ ਆਊਟ ਆਫ ਪ੍ਰਿੰਟ ਹੋ ਗਈ ਸੀ, ਬਹੁਤ ਚਿਰ ਦੀ ਮੰਗ ਵੀ ਰਹੀ, ਹੁਣ ਵੀ ਇਹ ਲੋਕ ਦਵਾ ਦਵਾ ਮੰਗਾਈ ਜਾਂਦੇ ਨੇ। ਅਤੇ ਇਹ 2000 ਕਾਪੀ ਹੀ ਛਪੀ ਆ, ਅਤੇ ਪੰਜਾਬ ਵਾਲੇ ਛੇਤੀ ਕਰੋ, ਮੰਗਾ ਲਓ ਕਿਤਾਬਾਂ, ਇਹ ਕਿਤਾਬ ਬਹੁਤ ਹੀ ਕੀਮਤੀ ਹੈ। ਸੋ ਇਸ ਦੀ ਕੀਮਤ ਕੋਈ 400 ਦੇ ਲਗਭਗ ਹੈ, ਅਤੇ ਤੁਸੀਂ ਸਾਡੇ ਤੋਂ ਵੀ ਮੰਗਵਾ ਸਕਦੇ ਹੋ, ਅਸੀਂ ਡਾਕ ਰਾਹੀਂ ਬਿਲਕੁਲ ਫਰੀ ਭੇਜਦੇ ਹਾਂ, ਡਾਕ ਦਾ ਕੋਈ ਖਰਚਾ ਨਹੀਂ ਲੈਂਦੇ, ਕੋਈ ਵੀ ਕਿਤਾਬ ਮੰਗਵਾਉਣੇ। ਸੋ ਸਾਡੀ ਇਹ ਵੀਡੀਓ ਜ਼ਰੂਰ ਸਾਂਝੀ ਕਰ ਦੇਣਾ, ਅਤੇ ਸਾਡਾ ਚੈਨਲ ਸਬਸਕ੍ਰਾਈਬ ਕਰ ਲੈਣਾ, ਅਤੇ ਤੁਹਾਡਾ ਬਹੁਤ ਬਹੁਤ ਧੰਨਵਾਦ ਸਾਡੇ ਨਾਲ ਜੁੜਨ ਲਈ। ਸੋ ਇਹ ਕਿਤਾਬਾਂ ਨੇ ਜੋ ਪੰਜਾਬ ਦੇ ਹੇਠ ਨਾਮ ਹੇਠ ਛਪੀਆਂ ਨੇ, ਮੈਂ ਤੁਹਾਨੂੰ ਅੱਜ ਉਹਨਾਂ ਦੇ ਦਰਸ਼ਨ ਕਰਾਏ। ਸੋ ਤੁਹਾਡਾ ਧੰਨਵਾਦ, ਅਗਲਾ ਵਲੌਗ ਹੋਰ ਚੰਗੀਆਂ ਕਿਤਾਬਾਂ ਲਈ ਲੈ ਕੇ ਆਵਾਂਗੇ ਜੋ ਤੁਹਾਡੇ ਕੰਮ ਆ ਸਕਣ। ਸੋ ਧੰਨਵਾਦ।